हेलो एवरीवन, सत श्री अकाल सारेयां नूं। आपां डिस्कस कर रहे सी कि बिजनेस सर्विसेज चैप्टर क्लास 11 दा चैप्टर नंबर 4। ऑलमोस्ट लास्ट लैक्चर दे विच आपां इंश्योरेंस सर्विसेज डिस्कस कीतियां सीगियां ते उहदे नाल आपणियां सारियां ऑलमोस्ट सर्विसेज डिस्कस हो गईयां। इक अपने कोले लास्ट सर्विस बची हैगी कम्युनिकेशन दी सर्विस। देखो हुण बिजनेस जदों आपां रन करदे हांगे, जो भी बिजनेस एक्टिविटीज आपां परफॉर्म करदे हांगे, उहनां नूं परफॉर्म करन लगे आपां कम्युनिकेट भी करना हुंदा हैगा लोकां नाल। जो भी तुहाडे कस्टमर्स हुंदे हैगे उहनां तक तुसीं आपदे प्रोडक्ट दी इनफॉर्मेशन पहुंचानी हैगी कि तुहाडे कोले प्रोडक्ट्स ने, किस क्वालिटी दे गे, किस क्वालिटी दे प्रोडक्ट्स ने गे, की तुहाडे प्रोडक्ट्स दी खासियत है, इह सारियां चीज़ां दी इनफॉर्मेशन आपां कस्टमर्स तक पहुंचानी हुंदी है। कि मोर ओवर जिहड़े तुहाडे सप्लायर्स हुंदे हैगे जिन्हां तों तुसीं समान मंगवाना हुंदा हैगा, या फिर जिहड़े ट्रेडर्स हुंदे हैगे, मिडल मैन हुंदे हैगे, होलसेलर रिटेलर, उहनां नाल जदों तुसीं डील करनी हुंदी हैगी तां हर एक परसन नाल आपां नूं कम्युनिकेट करना हुंदा हैगा। कम्युनिकेट करना हुंदा मतलब कि गल्लबात करनी हुंदी हैगी। तां उह कम्युनिकेट करन लई जो चीज़ां तुसीं यूज करदे होंगे उहनां नूं आपां की कह दिंदे हैगे, कम्युनिकेशन सर्विसिज। तां कम्युनिकेशन दा इत्थे मतलब की हैगा, कम्युनिकेशन रेफर्स टू एक्सचेंज ऑफ आइडियाज, व्यूज, मैसेज बिटवीन टू और मोर परसनस। जदों दो या दो तो वध लोग अपने आइडियाज, अपने विचार, अपने मैसेज एक दूजे नाल शेयर करदे हैगे, एक्सचेंज करदे हैगे, तो उहनां नूं आपां की कहने हैगे, कम्युनिकेशन कहने हैगे। तो हुण आपां इत्थे गल कर रहे हैंगे, मैं तुहानूं पढ़ा रही हैंगी, मैं आपदी कुछ इनफॉर्मेशन, आपदे कुछ विचार जो बिजनेस सर्विसिज प्रति नेगे उह तुहाडे नाल शेयर कर रही हैंगी, तो इहनूं वी आपां की कहांगे, कम्युनिकेशन कहांगे। लेकिन इत्थे जो कम्युनिकेशन हो रही हैगी उह वन वे कम्युनिकेशन हैगी, जदों दो लोग आपस दे विच अपने अपने विचार शेयर करदे हैगे। मैम बोल रही है सामने तो तुसी भी अपने रिप्लाइज मैनूं दे रहे होंगे, तो उत्थे जो कम्युनिकेशन हो जाती है उन्होंने आप टू वे कम्युनिकेशन कहने हैंगे। लेकिन जो तो सिंगल परसन बोल रहेगा तो सामने वाला सिर्फ सुन रहेगा, उन्होंने आप वन वे कम्युनिकेशन कहने हैंगे। सो कम्युनिकेशन का थोड़ा मतलब क्लीयर होया। हुण टाइप्स ऑफ कम्युनिकेशन सर्विसिज अपने को कितनियां नेगियां, दो नेगियां। कम्युनिकेट करन लई थोड़े को दो तरह दी सर्विसिज नेगियां, टेलीकॉम सर्विसिज एंड पोस्टल सर्विसिज। एक है टेलीकॉम सर्विसिज तो दूसरा है पोस्टल सर्विसिज। वन बाय वन करके इन्हां नूं समझ दें। सब तो पहला है थोड़े कोले टेलीकॉम सर्विसेज। तो देखो टेलीकॉम सर्विसेज बेसिकली वो सर्विसेज नहीं है जिथे तुसी वाइड रेंज ऑफ पब्लिक कवर कर लेने होंगे आपकी इन्फॉर्मेशन शेयर करने की। वाइड रेंज ऑफ पब्लिक बहुत ज्यादा लोग कवर कर लेने होंगे, मोर ओवर बहुत ज्यादा डिस्टेंस तक तुसी जो अपनी कम्युनिकेशन कर लेने होंगे उन्होंने आप मतलब जो बहुत ज्यादा डिस्टेंट तक डिस्टेंस कवर करते हैं मीडियम्स जिन्हों थ्रू तुसी आपकी कम्युनिकेशन कर दोगे वो सारे किदे विच आ जाते हैं, टेलीकॉम सर्विसेज दे विच आ जाते हैं। तो देखो की लिखा हुआ, अ ब्रॉड टर्म दैट इंक्लूड्स अ वाइड रेंज ऑफ इंफॉर्मेशन, वाइड रेंज ऑफ इंफॉर्मेशन ट्रांसमिटिंग टेक्नोलॉजीज एंड कम्युनिकेशन इंफ्रास्ट्रक्चर सच एज वायर्ड फोन, मोबाइल डिवाइसिस एटसेट्रा। हुण मोबाइल फोन वगैरह होंगे है, इन्हों थ्रू आप किन्नी दूर दूर तक अपनी कम्युनिकेशन कर सकते हैं, किन्ने दूर बैठे लोगों नाल कम्युनिकेट कर सकते हैं, उन्होंने मैसेज वगैरह भेज सकते हैं। तो यह सारिया चीज़ा कि कवर होंगे टेलीकॉम सर्विसिज ही कवर होंगे, जिथे तुम एक वाइड रेंज ऑफ एरिया कवर कर लेने होंगे, तो एक वाइड एरिया भी कवर कर लेने, डिस्टेंस से भी तुम की कर दोगे, ईजीली कम्युनिकेट कर पाने होंगे। वो अंडर जो सारे सर्विसिज आदि है वो सारा इंफ्रास्ट्रक्चर जो थोड़ा इन्ना फैसिलिटी जो थोड़ू आ सारिया फैसिलिटीज प्रोवाइड करता वो होंगे टेलीकॉम सर्विसिज। हुण टेलीकॉम सर्विसिज दे विच की आ जाते हैं, टाइप्स ऑफ टेलीकॉम सर्विसिज आ थोड़ा दिखाई हुई है। सब तो पहला है सैलूलर मोबाइल सर्विस, जो अजकल अपने को मोबाइल फोन ने गे। हाँ देखो इतने सोनू शो किया होगा, मोबाइल फोन भी किसी कैटेगरी के आता है, कम्युनिकेशन सर्विसेज, टेलीकॉम सर्विस। मोबाइल फोन की थ्रा थ्रू तुम की कर सकते हो, वॉइस मैसेजेस भेज सकते होंगे, रिटन मैसेजेस भेज सकते होंगे लोगों, तो उन्होंने रिप्लाई भी थोड़ा मोबाइल फोन पर आ सकते हैं। सो दिस इज ऑलसो अ टेलीकॉम सर्विस जिदे थ्रू तुम लोगों कम्युनिकेट कर सकते हो ईजली। तो हम अजकल भी तुम देखा होगा बिजनेसिस के किन्ने सारे आपां नूं मैसेजेस वगैरह आते रहते हैं, फ्लिपकार्ट, एमाजॉन, मिंत्रा सेल लगी है, साढ़े कोल आप प्रोडक्ट्स है, साढ़े कोल आप प्रोडक्ट्स है, तुसीं जाके देखो, इदां दे अपने कोल मैसेजेस आते हैं। तो मोबाइल फोन थ्रू भी यह बिजनेसमैन की करते हैं, अपने नाल कम्युनिकेट करन दी कोशिश करते हैं। दैन उदू बाद एक सर्विस आती है टेलीकॉम के अंदर, रेडियो पेजिंग सर्विस। तो देखो रेडियो पेजिंग बेसिकली आ की हैगा, ये रेडियो पेजर हैगा। तुसीं जे देखो ध्यान नाल, जब मोबाइल वांगू एक छोटा जिहा डिवाइस हैगा, तो मोबाइल फोन तो आने तो पहले रेडियो पेजर्स होंदे सीगे। रेडियो पेजर्स का की काम सीगा, रेडियो पेजर्स विच की होंदा सीगा कि तुसीं कोई मैसेज टाइप करदे सीगे, तो वह मैसेज की होंदा सीगा, हर एक लोग की जिन्हां कोले रेडियो पेजर हैगा हर एक उस परसन कोले वह मैसेज चला जाता सीगा। जिवें इत्थे मैसेज आ रहा है पिक मी अप फ्रॉम स्कूल, ये मैसेज की होंदा हर एक बंदे कोले, जिसदे कोले भी रेडियो पेजर होगा उस एरिया दे विच हर एक परसन कोले यह मैसेज चला जाता सीगा, जस्ट लाइक मोबाइल फोन। बट फिर बाद विच की होया,
ਇਦਾਂ ਜਦੋਂ ਤੁਸੀਂ ਕਿਸੇ ਨੂੰ ਪਰਸਨਲੀ ਮੈਸੇਜ ਭੇਜਣਾ ਹੁੰਦਾ ਸੀਗਾ, ਜਿਵੇਂ ਕਿ ਤੁਸੀਂ ਕਿਸੇ ਨੂੰ ਬਰਥਡੇ ਵਿਸ਼ ਕਰਨੀ ਹੈਗੀ, ਤੁਸੀਂ ਆਪਦੇ ਦੋਸਤ ਨੂੰ ਬਰਥਡੇ ਵਿਸ਼ ਕੀਤੀ, ਉਹ ਬਰਥਡੇ ਵਿਸ਼ ਜਦੋਂ ਤੁਸੀਂ ਰੇਡੀਓ ਪੇਜਰ ਥਰੂ ਕਰਦੇ ਸੀਗੇ ਤਾਂ ਉਸ ਏਰੀਆ ਦੇ ਵਿੱਚ ਜਿੰਨੇ ਵੀ ਲੋਕਾਂ ਕੋਲੇ ਰੇਡੀਓ ਪੇਜਰ ਹੁੰਦਾ ਸੀ, ਹਰ ਇੱਕ ਬੰਦੇ ਕੋਲੇ ਉਹ ਹੈਪੀ ਬਰਥਡੇ ਦਾ ਮੈਸੇਜ ਚਲਾ ਜਾਂਦਾ ਸੀ। ਫਿਰ ਇਹ ਕੀ ਕਰਨ ਲੱਗ ਗਏ, ਇਹਨਾਂ ਨੇ ਰੇਡੀਓ ਪੇਜਰ ਨੂੰ ਥੋੜ੍ਹਾ ਜਿਹਾ ਅਪਡੇਟ ਕੀਤਾ, ਤੇ ਜਿਵੇਂ ਆਪਾਂ ਮੋਬਾਈਲ ਦੇ ਵਿੱਚ ਇੱਕ ਨੰਬਰ ਭਰ ਕੇ ਸਾਹਮਣੇ ਵਾਲੇ ਪਰਸਨ ਨਾਲ ਕੰਟੈਕਟ ਕਰ ਦੇਵਾਂਗੇ, ਜਿਹਦਾ ਵੀ ਤੁਸੀਂ ਨੰਬਰ ਭਰੋਗੇ ਉਹਦੇ ਨਾਲ ਤੁਸੀਂ ਕੰਟੈਕਟ ਕਰ ਪਾਉਂਦੇ ਹੋ ਮੋਬਾਈਲ ਫੋਨ ਦੇ ਥਰੂ। ਉਦਾਂ ਹੀ ਇਹਨਾਂ ਨੇ ਕੀ ਕੀਤਾ, ਇੱਕ ਯੂਨੀਕ ਨੰਬਰ ਜੋ ਹੈ ਉਹ ਅਸਾਈਨ ਕਰਤਾ ਰੇਡੀਓ ਪੇਜਰਸ ਨੂੰ। ਜਦੋਂ ਤੁਸੀਂ ਉਹ ਯੂਨੀਕ ਨੰਬਰ ਫਿਲਅਪ ਕਰਕੇ ਮੈਸੇਜ ਭਰਦੇ ਸੀਗੇ ਤਾਂ ਉਹ ਯੂਨੀਕ ਨੰਬਰ ਜਿਹਦੇ ਕੋਲੇ ਹੁੰਦਾ ਸੀਗਾ ਸਿਰਫ ਉਸੀ ਪਰਸਨ ਕੋਲੇ ਮੈਸੇਜ ਆਉਂਦਾ ਸੀ, ਬਾਕੀ ਸਾਰੇ ਪਰਸਨ ਕੋਲੇ ਮੈਸੇਜ ਨਹੀਂ ਜਾਂਦਾ ਸੀਗਾ। ਤਾਂ ਮੋਬਾਈਲ ਦੀ ਤਰ੍ਹਾਂ ਇੱਕ ਡਿਵਾਈਸ ਹੁੰਦਾ ਸੀਗਾ ਰੇਡੀਓ ਪੇਜਰ, ਰੇਡੀਓ ਪੇਜਰ ਜਿਹਨੂੰ ਕਿਹਾ ਜਾਂਦਾ ਸੀਗਾ, ਤੇ ਉਹਦੇ ਥਰੂ ਜੋ ਕਮਿਊਨੀਕੇਟ ਆਪਾਂ ਕਰਦੇ ਸੀ ਉਹਨੂੰ ਰੇਡੀਓ ਪੇਜਿੰਗ ਸਰਵਿਸ ਕਿਹਾ ਜਾਂਦਾ ਸੀਗਾ, ਤੇ ਆਹ ਰੇਡੀਓ ਪੇਜਰ ਦੀ ਫੋਟੋ ਹੈ। ਫਿਕਸ ਲਾਈਨ ਸਰਵਿਸ, ਪਹਿਲਾਂ ਮੋਬਾਈਲ ਫੋਨ ਨਹੀਂ ਹੁੰਦੇ ਸੀਗੇ, ਮੋਬਾਈਲ ਫੋਨ ਦੇ ਆਉਣ ਤੋਂ ਪਹਿਲਾਂ ਆਹ ਫਿਕਸ ਲਾਈਨ ਸਰਵਿਸਿਸ ਯਾਨੀ ਕਿ ਵਾਇਰਡ ਟੈਲੀਫੋਨਸ ਹੁੰਦੇ ਸੀਗੇ। ਇਹਨਾਂ ਵਾਇਰਡ ਟੈਲੀਫੋਨਸ ਨੂੰ ਕੀ ਕਿਹਾ ਜਾਂਦਾ ਹੈਗਾ, ਫਿਕਸ ਲਾਈਨ ਸਰਵਿਸਿਸ। ਫਿਰ ਆ ਜੋ ਕੇਬਲ ਸਰਵਿਸਿਸ, ਅੱਜ ਪਹਿਲਾਂ ਕੀ ਹੁੰਦਾ ਸੀਗਾ, ਆਪਣੇ ਘਰੇ ਕੇਬਲ ਵਾਇਰ ਆਉਂਦੀ ਸੀਗੀ, ਆਪਣੇ ਮੁਹੱਲੇ ਦੇ ਵਿੱਚ ਕੀ ਹੁੰਦਾ ਸੀਗਾ, ਇੱਕ ਕੇਬਲ ਓਪਰੇਟਰ ਹੁੰਦਾ ਸੀਗਾ ਜਿਹਦੇ ਕੋਲ ਸੈਟੇਲਾਈਟ ਹੁੰਦੀ ਸੀਗੀ, ਉਹ ਸੈਟੇਲਾਈਟ ਥਰੂ ਕੇਬਲਸ ਕਨੈਕਟ ਕਰਕੇ ਸਾਰਿਆਂ ਦੇ ਘਰਾਂ ਦੇ ਵਿੱਚ ਕੀ ਜਾਂਦੇ ਸੀਗੇ, ਕੇਬਲ ਦੇ ਥਰੂ ਟੀਵੀ ਤੇ ਪ੍ਰੋਗਰਾਮਸ ਚੱਲਦੇ ਸੀਗੇ। ਉਹ ਜਿਹੜੇ ਕਮਿਊਨੀਕੇਸ਼ਨ ਦਾ ਵੇ ਸੀਗਾ ਉਹਨੂੰ ਕਿਹਾ ਜਾਂਦਾ ਹੈਗਾ ਕੇਬਲ ਸਰਵਿਸਿਸ। ਹੁਣ ਦੇਖੋ ਜੋ ਵੀ ਇਹ ਬਿਜ਼ਨਸਮੈਨ ਹੈਗੇ ਟੀਵੀ ਤੇ ਐਡਵਰਟੀਜ਼ਮੈਂਟ ਵਗੈਰਾ ਦਿੰਦੇ ਹੈਗੇ ਆਪਾਂ ਨੂੰ ਪ੍ਰੋਡਕਟਸ ਦੀ, ਆਪਾਂ ਵੇਰੀਅਸ ਕਿੰਨੇ ਤਰ੍ਹਾਂ ਦੀਆਂ ਐਡਵਰਟੀਜ਼ਮੈਂਟਸ ਦੇਖਦੇ ਹੈਗੇ, ਤਾਂ ਜੋ ਤੁਸੀਂ ਟੀਵੀ ਤੇ ਐਡਵਰਟੀਜ਼ਮੈਂਟ ਦੇਖ ਰਹੇ ਹੋਗੇ ਨਾ, ਉਹ ਵੀ ਕੀ ਹੈਗਾ, ਇੱਕ ਕਮਿਊਨੀਕੇਸ਼ਨ ਦਾ ਤਰੀਕਾ ਹੈਗਾ ਜੋ ਕਿ ਉਹ ਪ੍ਰੋਡਕਟ ਦਾ ਜੋ ਓਨਰ ਹੈ ਉਹ ਤੁਹਾਡੇ ਨਾਲ ਕਰ ਰਿਹਾਗਾ। ਤਾਂ ਉਹ ਕੀ ਕਰ ਰਿਹਾ, ਟੈਲੀਵਿਜ਼ਨ ਤੇ ਐਡ ਦੇ ਕੇ ਤੁਹਾਨੂੰ ਆਪਦੇ ਪ੍ਰੋਡਕਟ ਦੀ ਇਨਫੋਰਮੇਸ਼ਨ ਦੇ ਰਹੇਗਾ, ਤਾਂ ਉਹਨੂੰ ਵੀ ਆਪਾਂ ਕੀ ਕਵਾਂਗੇ, ਉਹ ਆਪਦੇ ਪ੍ਰੋਡਕਟ ਬਾਰੇ ਤੁਹਾਡੇ ਨਾਲ ਕਮਿਊਨੀਕੇਟ ਕਰ ਰਿਹਾਗਾ। ਤਾਂ ਕੇਬਲਸ ਜੋ ਆਉਂਦੀਆਂ ਹੁੰਦੀਆਂ ਸੀਗਾ, ਕੇਬਲ ਥਰੂ ਆਪਣੇ ਘਰੇ ਜੋ ਟੀਵੀ ਚੱਲਦਾ ਸੀਗਾ ਉਹਨੂੰ ਆਪਾਂ ਕਹਿੰਦੇ ਸੀਗੇ ਕੇਬਲ ਸਰਵਿਸਿਸ। ਫਿਰ ਵਸੈਟ, ਵਸੈਟ ਆਪਾਂ ਇੱਕ ਮਿੰਟ ਸਮਝਦੇ, ਪਹਿਲਾਂ ਆਪਾਂ ਆਹ ਸਮਝੀਏ, DTH ਡਾਇਰੈਕਟ ਟੂ ਹੋਮ, ਇੱਕ ਆਪਣੇ ਘਰੇ ਟੀਵੀ ਤੇ ਜੋ ਪ੍ਰੋਗਰਾਮ ਆਉਂਦੇ ਸੀ ਕੇਬਲ ਵਾਇਰ ਥਰੂ ਆਉਂਦੇ ਸੀਗੇ। ਫਿਰ ਕੀ ਚੱਲ ਪਈਆਂ ਸੀਗੀਆਂ, ਡਿਸ਼ ਟੀਵੀ, ਡਿਸ਼ ਟੀਵੀ ਬੇਸਿਕਲੀ ਇੱਦਾਂ ਦਾ ਐਂਟੀਨਾ ਆਪਣੇ ਘਰੇ ਛੱਤ ਤੇ ਲਾਇਆ ਜਾਂਦਾ ਸੀਗਾ, ਤੇ ਸੈਟੇਲਾਈਟ ਤੋਂ ਉਸ ਐਂਟੀਨਾ ਦੇ ਵਿੱਚ, ਡਿਸ਼ ਐਂਟੀਨਾ ਦੇ ਵਿੱਚ, ਡਿਸ਼ ਐਂਟੀਨਾ ਤੋਂ ਆਪਣੇ ਘਰ ਦੀ ਕੇਬਲ ਦਾ ਜੋ ਸੈਟਅਪ ਬਾਕਸ ਹੁੰਦਾ ਸੀਗਾ ਉਹ ਸੈਟਅਪ ਬਾਕਸ ਥਰੂ ਆਪਣੇ ਘਰ ਤੇ ਟੀਵੀ ਪ੍ਰੋਗਰਾਮਸ ਚੱਲਦੇ ਸੀਗੇ। ਤੇ ਡਾਇਰੈਕਟ ਟੂ ਹੋਮ ਫਿਰ ਸਰਵਿਸਿਸ ਜੋ ਚੱਲੀਆਂ ਸੀਗੀਆਂ ਉਹ ਵੀ ਟੈਲੀਕਾਮ ਸਰਵਿਸ ਦਾ ਹੀ ਪਾਰਟ ਮੰਨੀਆਂ ਜਾਂਦੀਆਂ। ਹੁਣ ਆਪਣਾ ਕੋਲ ਰਹਿ ਗਿਆ ਵਸੈਟ, ਵੈਰੀ ਸਮਾਲ ਅਪਰਚਰ ਟਰਮੀਨਲ। ਹੁਣ ਇਹਦੇ ਵਿੱਚ ਕੀ ਹੁੰਦਾ ਸੀਗਾ, ਵਸੈਟ ਵੀ ਦੇਖੋ ਕੀ ਹੈ ਨਾ, ਇੱਕ ਸੈਟੇਲਾਈਟ ਜਿਹੋ ਜਿਹੀ ਚੀਜ਼ ਹੁੰਦੀ ਸੀ। ਮਤਲਬ ਕੀ ਹੁੰਦਾ ਸੀਗਾ ਇਸ ਸਰਵਿਸ ਦੇ ਵਿੱਚ, ਕਿ ਦੋ ਲੋਕ ਹੈਗੇ, ਇਹ ਏ ਪਰਸਨ ਹੈ, ਇਹ ਬੀ ਪਰਸਨ ਹੈ, ਦੋ ਪਰਸਨ ਹੈਗੇ। ਕੀ ਹੁੰਦਾ ਸੀਗਾ ਕਿ ਜੋ ਏ ਹੈਗਾ ਉਹਦੇ ਇਨਪੁੱਟ ਡਿਵਾਈਸ ਯਾਨੀ ਕਿ ਉਹਦੇ ਕੰਪਿਊਟਰ ਤੋਂ ਉਹਦੇ ਘਰ ਬਾਹਰ ਜੋ ਇੱਕ ਆਊਟਪੁੱਟ ਡਿਵਾਈਸ ਲੱਗਿਆ ਹੁੰਦਾ ਸੀਗਾ ਯਾਨੀ ਕਿ ਐਂਟੀਨਾ, ਜਿਵੇਂ ਇੱਦਾਂ ਡਿਸ਼ ਐਂਟੀਨਾ ਲੱਗਿਆ ਹੋਇਆ, ਇੱਦਾਂ ਦਾ ਇੱਕ ਐਂਟੀਨਾ ਕੁਛ ਆਊਟਪੁੱਟ ਡਿਵਾਈਸ ਲੱਗਿਆ ਹੁੰਦਾ ਸੀਗਾ, ਉਸ ਆਊਟਪੁੱਟ ਡਿਵਾਈਸ ਤੋਂ ਇਨਫੋਰਮੇਸ਼ਨ ਜਾਂਦੀ ਸੀਗੀ ਸੈਟੇਲਾਈਟ ਦੇ ਵਿੱਚ, ਸੈਟੇਲਾਈਟ ਤੋਂ ਉਹ ਇਨਫੋਰਮੇਸ਼ਨ ਟ੍ਰਾਂਸਫਰ ਕੀਤੀ ਜਾਂਦੀ ਸੀਗੀ ਬੀ ਦੇ ਆਊਟਪੁੱਟ ਡਿਵਾਈਸ ਯਾਨੀ ਕਿ ਬੀ ਦੇ ਐਂਟੀਨਾ ਦੇ ਵਿੱਚ, ਠੀਕ ਹੈ। ਬੀ ਦੇ ਆਊਟਪੁੱਟ ਡਿਵਾਈਸ ਤੋਂ ਇਨਫੋਰਮੇਸ਼ਨ ਆਉਂਦੀ ਸੀਗੀ ਬੀ ਦੇ ਇਨਪੁੱਟ ਡਿਵਾਈਸ। ਤਾਂ ਇਹ ਜਿਹੜਾ ਇਨਫੋਰਮੇਸ਼ਨ ਟ੍ਰਾਂਸਪੋਰਟ ਕਰਨ ਦਾ, ਟ੍ਰਾਂਸਮਿਟ ਕਰਨ ਦਾ ਜੋ ਤਰੀਕਾ ਸੀਗਾ ਏ ਦੇ ਪੀਸੀ ਚੋਂ ਬੀ ਦੇ ਪੀਸੀ ਦੇ ਵਿੱਚ, ਇਹਨੂੰ ਕਿਹਾ ਜਾਂਦਾ ਹੈਗਾ ਵਸੈਟ, ਵੈਰੀ ਸਮਾਲ ਅਪਰਚਰ ਟਰਮੀਨਲ। ਟਰਮੀਨਲ ਕੀ, ਇੱਥੇ ਵੀ ਸੈਟੇਲਾਈਟ ਥਰੂ ਕੀ ਕੀਤਾ ਜਾਂਦਾ ਸੀ, ਇਨਫੋਰਮੇਸ਼ਨ ਟ੍ਰਾਂਸਫਰ ਕੀਤੀ ਜਾਂਦੀ ਸੀ, ਲੇਕਿਨ ਇੱਥੇ ਜੋ ਇਨਫੋਰਮੇਸ਼ਨ ਟ੍ਰਾਂਸਫਰ ਕੀਤੀ ਜਾਂਦੀ ਸੀਗੀ ਸੈਟੇਲਾਈਟ ਥਰੂ, ਉਹ ਪਰਸਨਲੀ ਕਿਸੇ ਇੱਕ ਸਪੈਸੀਫਿਕ ਪਰਸਨ ਨੂੰ ਵੀ ਕੀਤੀ ਜਾਂਦੀ ਸੀਗੀ, ਓਵਰਆਲ ਹਰ ਇੱਕ ਬੰਦੇ ਨੂੰ ਨਹੀਂ ਕੀਤੀ ਜਾਂਦੀ ਸੀ। DTH ਡਿਸ਼ ਟੀਵੀ ਥਰੂ ਜੋ ਤੁਸੀਂ ਪ੍ਰੋਗਰਾਮਸ ਦਿੰਦੇ ਸੀਗੇ, ਦੇਖਦੇ ਸੀਗੇ, ਉਹ ਹਰ ਇੱਕ ਘਰ ਦੇ ਵਿੱਚ ਕੀ ਆਉਂਦੇ ਸੀਗੇ, ਸੇਮ ਪ੍ਰੋਗਰਾਮਸ ਆਉਂਦੇ ਸੀਗੇ। ਤਾਂ ਉਸ ਡਿਸ਼ ਟੀਵੀ ਦੇ ਵਿੱਚ ਜੋ ਇਨਫੋਰਮੇਸ਼ਨ ਆਪਾਂ ਨੂੰ ਮਿਲ ਰਹੀ ਹੋਗੀ ਉਹ ਸੇਮ ਮਿਲ ਰਹੀ ਹੈਗੀ, ਲੇਕਿਨ ਵਸੈਟ ਦੇ ਵਿੱਚ ਜੋ ਇਨਫੋਰਮੇਸ਼ਨ ਟ੍ਰਾਂਸਮਿਟ ਹੋ ਰਹੀ ਹੈਗੀ ਉਹ ਸਪੈਸੀਫਿਕਲੀ ਤੁਸੀਂ ਕਿਸੇ ਇੱਕ ਪਰਸਨ ਨੂੰ ਭੇਜ ਰਹੇ ਹੋ। ਤਾਂ ਇਹ ਸੀਗੇ ਟਾਈਪਸ ਆਫ, ਡਿਫਰੈਂਟ ਟਾਈਪਸ ਆਫ ਟੈਲੀਕਾਮ ਸਰਵਿਸਿਸ, ਮੋਬਾਈਲ ਫੋਨਸ, ਰੇਡੀਓ ਪੇਜਰਸ, ਫਿਕਸ ਲਾਈਨ ਸਰਵਿਸਿਸ ਯਾਨੀ ਕਿ ਵਾਇਰ ਟੈਲੀਫੋਨਸ, ਕੇਬਲ ਸਰਵਿਸਿਸ ਹੋ ਗਈ, ਵਸੈਟ ਹੋ ਗਿਆ ਤੇ DTH ਹੋ ਗਿਆ। ਦੈਨ ਉਦੋਂ ਬਾਅਦ ਨੈਕਸਟ ਆਪਣੇ ਕੋਲ ਆ ਜਾਂਦੀਆਂ ਹੈਗੀਆਂ ਪੋਸਟਲ ਸਰਵਿਸਿਸ, ਜੋ ਤੁਸੀਂ ਪੋਸਟ ਥਰੂ
ਲੈਟਰਸ ਵਗੈਰਾ ਚਿੱਠੀਆਂ ਥਰੂ ਜਦੋਂ ਕਮਿਊਨੀਕੇਸ਼ਨ ਹੁੰਦੀ ਸੀਗੀ, ਜਦੋਂ ਟੈਲੀਕਾਮ ਸਰਵਿਸਿਜ਼ ਨਹੀਂ ਹੁੰਦੀਆਂ ਸੀਗੀਆਂ, ਅੱਜ ਕੱਲ੍ਹ ਤਾਂ ਦੇਖੋ ਟੈਲੀਕਾਮ ਸਰਵਿਸਿਜ਼ ਆ ਗਈਆਂ, ਤਾਂ ਅੱਜ ਕੱਲ੍ਹ ਤੁਸੀਂ ਚਿੱਠੀ ਭੇਜਣਾ, ਲੈਟਰ ਭੇਜਣਾ ਪਸੰਦ ਨਹੀਂ ਕਰਦੇ, ਅੱਜ ਕੱਲ੍ਹ ਤੁਸੀਂ ਕੀ ਕਰਦੇ ਹੋ, ਕਾਲ ਕਰ ਲੈਂਦੇ ਹੋ, ਵੀਡੀਓ ਕਾਲ ਕਰ ਲੈਂਦੇ ਹੋ, ਠੀਕ ਹੈ, ਇੱਦਾਂ ਕਮਿਊਨੀਕੇਟ ਕਰਦੇ। ਜੇ ਕੋਈ ਦੂਰ ਵੀ ਬੈਠਾ ਹੈ, ਫੋਰਨ ਵੀ ਬੈਠਾ ਹੈ, ਤਾਂ ਉੱਥੇ ਵੀ ਚਿੱਠੀਆਂ ਨਹੀਂ ਭੇਜੀਆਂ ਜਾਂਦੀਆਂ, ਆਪਾਂ ਵੀਡੀਓ ਕਾਲ ਅਤੇ ਫੋਨ ਕਰਕੇ ਹੀ ਈਜ਼ੀਲੀ ਕਮਿਊਨੀਕੇਟ ਕਰ ਸਕਦੇ ਹਾਂਗੇ, ਰਾਈਟ, ਤਾਂ ਆਪਾਂ ਨੂੰ ਚਿੱਠੀ ਭੇਜਣ ਦੀ ਲੋੜ ਵੀ ਨਹੀਂ ਹੈਗੀ। ਲੇਕਿਨ ਜਦੋਂ ਇਹ ਸਾਰੀਆਂ ਸਰਵਿਸਿਜ਼ ਨਹੀਂ ਹੁੰਦੀਆਂ ਸੀਗੀਆਂ ਜਾਂ ਫਿਰ ਇਸ ਲੈਵਲ 'ਤੇ ਨਹੀਂ ਹੁੰਦੀਆਂ ਸੀਗੀਆਂ ਜਿਵੇਂ ਅੱਜ ਯੂਜ਼ ਕੀਤੀਆਂ ਜਾਂਦੀਆਂ ਹੈਗੀਆਂ, ਤਾਂ ਉਦੋਂ ਕੀ ਹੁੰਦਾ ਸੀਗਾ, ਲੋਕ ਚਿੱਠੀਆਂ ਭੇਜ ਕੇ ਇੱਕ ਦੂਜੇ ਨਾਲ ਕਮਿਊਨੀਕੇਟ ਕਰਦੇ ਸੀਗੇ। ਤੋ ਚਿੱਠੀਆਂ ਭੇਜਣ ਦੇ ਪ੍ਰੋਸੈਸ ਨੂੰ ਕੀ ਕਿਹਾ ਜਾਂਦਾ ਹੈਗਾ, ਪੋਸਟਲ ਸਰਵਿਸਿਸ, ਕਿ ਜੋ ਤੁਸੀਂ ਪੋਸਟ ਆਫਿਸ ਥਰੂ ਲੈਟਰ ਪੋਸਟ ਕਰਦੇ ਸੀਗੇ ਆਪਦੇ ਦੋਸਤਾਂ ਨੂੰ, ਆਪਦੇ ਰਿਸ਼ਤੇਦਾਰਾਂ ਨੂੰ, ਤੇ ਉਹਨਾਂ ਨਾਲ ਕਮਿਊਨੀਕੇਟ ਕਰਦੇ ਸੀ, ਉਹ ਆ ਜਾਂਦੀ ਆਪਣੀ ਪੋਸਟਲ ਸਰਵਿਸ। ਅ ਪੋਸਟਲ ਸਰਵਿਸ ਇਜ਼ ਅ ਸਿਸਟਮ ਯੂਜ਼ ਟੂ ਸੈਂਡ ਮੇਲ ਲੈਟਰਸ ਐਂਡ ਪੈਕੇਜਸ ਫਰੋਮ ਵਨ ਪਲੇਸ ਟੂ ਅਨਦਰ ਪਲੇਸ। ਦੇਖੋ ਮੇਲ, ਈਮੇਲ ਦੇ ਵਿੱਚ ਵੀ ਆਪਾਂ, ਈਮੇਲ ਵੀ ਅੱਜ ਕੱਲ੍ਹ ਤੁਸੀਂ ਸੁਣਿਆ ਹੋਊਗਾ ਨਾ, ਮੇਲ ਦਾ ਮਤਲਬ ਹੁੰਦਾ ਹੈਗਾ ਸੈਂਡ ਕਰਨਾ, ਮੇਲ ਦਾ ਮਤਲਬ ਕੀ ਹੁੰਦਾ ਹੈਗਾ ਸੈਂਡ ਕਰਨਾ। ਈ ਇੱਥੇ ਵਰਡ ਕੀ ਲੱਗ ਰਿਹਾ ਹੈਗਾ, ਈ ਵਰਡ ਯੂਜ ਹੋ ਰਿਹਾ ਹੈਗਾ ਇੱਥੇ ਇਲੈਕਟ੍ਰੋਨਿਕਲੀ, ਤਾਂ ਈਮੇਲ ਦਾ ਮਤਲਬ ਹੁੰਦਾ ਹੈਗਾ ਇਲੈਕਟ੍ਰੋਨਿਕਲੀ ਜਦੋਂ ਤੁਸੀਂ ਇਨਫੋਰਮੇਸ਼ਨ ਸੈਂਡ ਕਰ ਰਹੇ ਹੋ, ਤਾਂ ਉਹਨੂੰ ਆਪਾਂ ਨਾਮ ਦਿੱਤਾ ਹੈਗਾ ਈਮੇਲ ਦਾ। ਉਵੇਂ ਹੁਣ ਇੱਥੇ ਇਹਨਾਂ ਨੇ ਕੀ ਕਿਹਾ, ਪੋਸਟਲ ਸਰਵਿਸ ਇਜ਼ ਅ ਸਿਸਟਮ ਯੂਜ਼ ਟੂ ਸੈਂਡ ਮੇਲ, ਸੈਂਡ ਮੇਲ ਮਤਲਬ ਕਿ ਕੋਈ ਸਮਾਨ ਇੱਕ ਜਗ੍ਹਾ ਤੋਂ ਦੂਜੀ ਜਗ੍ਹਾ ਤੁਸੀਂ ਭੇਜਣਾ, ਲੈਟਰਸ ਵੀ ਹੋ ਸਕਦੇ ਆ, ਉਹ ਪੈਕੇਜ ਵੀ ਹੋ ਸਕਦੇ ਹੈਗੇ, ਉਸ ਸਿਸਟਮ ਨੂੰ ਆਪਾਂ ਕੀ ਕਿਹਾ ਹੈਗਾ ਜਿਸ ਸਿਸਟਮ ਥਰੂ ਤੁਸੀਂ ਇਹ ਸਮਾਨ ਭੇਜ ਰਹੇ ਹੋਗੇ, ਪੋਸਟਲ ਸਰਵਿਸਿਸ। ਪੋਸਟਲ ਸਰਵਿਸਿਸ ਜਿਹੜੀਆਂ ਹੁੰਦੀਆਂ ਉਹ ਅੱਗੇ ਦੋ ਤਰ੍ਹਾਂ ਦੀਆਂ ਹੁੰਦੀਆਂ ਹੈਗੀਆਂ, ਫਾਈਨੈਂਸ਼ੀਅਲ ਸਰਵਿਸਿਸ ਐਂਡ ਮੇਲ ਸਰਵਿਸਿਸ। ਫਾਈਨੈਂਸ਼ੀਅਲ ਸਰਵਿਸਿਸ ਦੇ ਵਿੱਚ ਕੀ ਆ ਜਾਂਦਾ ਹੈਗਾ, ਜੋ ਵੀ ਬੈਂਕਿੰਗ ਆਪਾਂ ਨੂੰ ਸਰਵਿਸਿਸ ਪ੍ਰੋਵਾਈਡ ਕਰਦਾ ਹੈਗਾ, ਉਹ ਸਾਰੀਆਂ ਸਰਵਿਸਿਸ ਤੁਹਾਨੂੰ ਪੋਸਟ ਆਫਿਸ ਵੀ ਪ੍ਰੋਵਾਈਡ ਕਰਦਾ ਹੈਗਾ। ਪੋਸਟ ਆਫਿਸ ਬੇਸਿਕਲੀ ਕੀ ਹੁੰਦਾ ਹੈਗਾ, ਪਹਿਲਾਂ ਜਦੋਂ ਬੈਂਕਸ ਵਗੈਰਾ ਇੰਨੇ ਨਹੀਂ ਹੁੰਦੇ ਸੀਗੇ, ਅੱਜ ਕੱਲ੍ਹ ਦੇਖੋ ਪੋਸਟ ਆਫਿਸ ਦੇ ਵਿੱਚ ਅੱਜ ਕੱਲ੍ਹ ਵੀ ਤੁਹਾਨੂੰ ਫਾਈਨੈਂਸ਼ੀਅਲ ਸਰਵਿਸਿਸ ਮਿਲ ਜਾਂਦੀਆਂ ਹੈਗੀਆਂ। ਮਤਲਬ ਪੋਸਟ ਆਫਿਸ ਦੇ ਦੋ ਕੰਮ ਹੈ, ਇੱਕ ਤਾਂ ਇੱਕ ਸਮਾਨ ਆਪਣਾ ਆਪਣਾ ਇੱਕ ਜਗ੍ਹਾ ਤੋਂ ਦੂਜੀ ਜਗ੍ਹਾ 'ਤੇ ਭੇਜਣਾ, ਦੂਸਰਾ ਇਹ ਆਪਾਂ ਨੂੰ ਬੈਂਕ ਵਾਲੀਆਂ ਸਾਰੀਆਂ ਫੈਸਿਲਿਟੀਜ਼ ਵੀ ਪ੍ਰੋਵਾਈਡ ਕਰਦਾ। ਜਿਵੇਂ ਤੁਸੀਂ ਬੈਂਕ ਦੇ ਵਿੱਚ ਪੈਸੇ ਡਿਪੋਜ਼ਿਟ ਕਰਵਾ ਸਕਦੇ ਹੋ, ਉਵੇਂ ਤੁਸੀਂ ਪੋਸਟ ਆਫਿਸ ਦੇ ਵਿੱਚ ਵੀ ਇੱਕ ਆਪਣਾ ਸੇਵਿੰਗ ਅਕਾਊਂਟ ਖੁਲਵਾ ਕੇ ਉੱਥੇ ਪੈਸੇ ਡਿਪੋਜ਼ਿਟ ਕਰਵਾ ਸਕਦੇ ਹੋ। ਮੋਰ ਓਵਰ ਹੋਰ ਤੁਹਾਨੂੰ ਇਹ ਪ੍ਰੋਵੀਡੈਂਟ ਫੰਡ ਵਗੈਰਾ ਦੀ ਫੈਸਿਲਿਟੀ ਐਟਸੈਕਟਰਾ ਉਹ ਵੀ ਪ੍ਰੋਵਾਈਡ ਕਰਦਾ ਹੈਗਾ। ਤਾਂ ਜੋ ਵੀ ਬੈਂਕਿੰਗ ਬੈਂਕ ਦੇ ਵਿੱਚ ਆਪਾਂ ਨੂੰ ਫੈਸਿਲਿਟੀਜ਼ ਮਿਲਦੀਆਂ ਹੈਗੀਆਂ, ਉਹ ਫੈਸਿਲਿਟੀਜ਼ ਆਪਾਂ ਨੂੰ ਪੋਸਟ ਆਫਿਸ ਵੀ ਪ੍ਰੋਵਾਈਡ ਕਰਦਾ, ਤੇ ਉਹਨਾਂ ਦੀ ਪੋਸਟ ਆਫਿਸ ਦੀਆਂ ਉਹ ਫੈਸਿਲਿਟੀਜ਼ ਨੂੰ ਆਪਾਂ ਕੀ ਨਾਮ ਦਿੱਤਾ ਹੈਗਾ, ਫਾਈਨੈਂਸ਼ੀਅਲ ਸਰਵਿਸਿਜ਼ ਦਾ। ਤੇ ਜਿਹੜਾ ਸਮਾਨ ਇੱਕ ਜਗ੍ਹਾ ਤੋਂ ਦੂਜੀ ਜਗ੍ਹਾ ਭੇਜਣ ਵਾਲੇ ਸਰਵਿਸਿਜ਼ ਹੈਗੀਆਂ ਪੋਸਟ ਆਫਿਸ ਦੀਆਂ, ਉਹਨਾਂ ਨੂੰ ਆਪਾਂ ਨਾਮ ਦਿੱਤਾ ਹੈਗਾ ਮੇਲ ਸਰਵਿਸਿਜ਼। ਕਲੀਅਰ ਹੋ ਗਈ ਇੰਨੀ ਗੱਲ, ਪੋਸਟਲ ਸਰਵਿਸਿਜ਼ ਪਤਾ ਚੱਲ ਗਿਆ, ਪੋਸਟ ਆਫਿਸ ਜੋ ਹੈ ਆਪਣਾ ਇੰਡੀਆ ਦਾ, ਉਹਨੂੰ ਗਵਰਨਮੈਂਟ ਆਫ ਇੰਡੀਆ ਮੈਨੇਜ ਕਰਦੀ ਹੈਗੀ, ਕੰਟਰੋਲ ਕਰਦੀ ਹੈਗੀ, ਤੇ ਉਹਦੀ ਸਾਰੀਆਂ ਐਕਟੀਵਿਟੀਜ਼ ਜੋ ਹੈ ਉਹ ਵੀ ਗਵਰਨਮੈਂਟ ਆਫ ਇੰਡੀਆ ਹੀ ਦੇਖਦੀ ਹੈਗੀ। ਸਮਝ ਆ ਗਈ, ਹੁਣ ਆਪਾਂ ਇਹਨਾਂ ਬਾਰੇ ਡਿਟੇਲ 'ਚ ਪੜ੍ਹ ਦਿਆਂਗੇ। ਮੇਲ ਸਰਵਿਸਿਜ਼ ਪ੍ਰੋਵਾਈਡਡ ਬਾਈ ਪੋਸਟ ਆਫਿਸ, ਮੇਲ ਤੇ ਜੋ ਫਾਈਨੈਂਸ਼ੀਅਲ ਸਰਵਿਸਿਜ਼ ਆ ਉਹਨਾਂ ਦਾ ਮਤਲਬ ਸਮਝ ਆ ਗਿਆ। ਹੁਣ ਮੇਲ ਦੇ ਵਿੱਚ ਪੋਸਟ ਆਫਿਸ ਆਪਾਂ ਨੂੰ ਹੋਰ ਕਿਹੜੀਆਂ ਕਿਹੜੀਆਂ ਸਰਵਿਸਿਜ਼ ਪ੍ਰੋਵਾਈਡ ਕਰਦਾ, ਆਪਾਂ ਉਹਨਾਂ ਬਾਰੇ ਪੜ੍ਹ ਦਿਆਂਗੇ। ਤਾਂ ਆਹ ਕੁਛ ਸਰਵਿਸਿਜ਼ ਨੇਗੀਆਂ ਜੋ ਮੇਲ ਦੇ ਵਿੱਚ ਪੋਸਟ ਆਫਿਸ ਆਪਾਂ ਨੂੰ ਪ੍ਰੋਵਾਈਡ ਕਰਦਾ, ਮੇਲ ਸਰਵਿਸਿਜ਼ ਆਪਾਂ ਨੂੰ ਪੋਸਟ ਆਫਿਸ ਪ੍ਰੋਵਾਈਡ ਕਰਦਾ। ਸਭ ਤੋਂ ਪਹਿਲਾਂ ਹੈ UPC ਅੰਡਰ ਪੋਸਟਲ ਸਰਟੀਫਿਕੇਟ ਤੇ ਰਜਿਸਟਰਡ ਪੋਸਟ। ਤੇ ਇਹਨਾਂ ਨੂੰ ਸਿੰਪਲੀ ਸਮਝੋ, ਦੇਖੋ ਅੰਡਰ ਪੋਸਟਲ ਸਰਟੀਫਿਕੇਟ ਤੇ ਰਜਿਸਟਰਡ ਪੋਸਟ ਦੇ ਵਿੱਚ ਕੀ ਹੁੰਦਾ ਹੈਗਾ, ਜਿਵੇਂ ਕੋਈ ਆਰਡੀਨਰੀ ਤੁਸੀਂ ਸਮਾਨ ਭੇਜ ਰਹੇ ਹੋ, ਆਰਡੀਨਰੀ ਤੁਸੀਂ ਕੋਈ ਚੀਜ਼ ਪੋਸਟ ਕਰ ਰਹੇ ਹੋ, ਇੱਕ ਜਗ੍ਹਾ ਤੋਂ ਦੂਜੀ ਜਗ੍ਹਾ ਲੈਟਰ ਪੋਸਟ ਕੀਤਾ ਹੈਗਾ, ਉਦਾਂ ਹੀ ਇਹਨਾਂ ਦੋਨਾਂ ਦੇ ਵਿੱਚ ਵੀ ਕੀ ਹੁੰਦਾ ਸੀਗਾ, ਲੈਟਰ ਪੋਸਟ ਹੁੰਦਾ ਸੀਗਾ। ਲੇਕਿਨ ਅੰਡਰ ਪੋਸਟਲ ਸਰਟੀਫਿਕੇਟ ਦੇ ਵਿੱਚ ਕੀ ਹੁੰਦਾ ਸੀਗਾ ਕਿ ਤੁਸੀਂ ਪੋਸਟ ਆਫਿਸ ਦੇ ਵਿੱਚ ਜਾ ਕੇ ਕਿਸੇ ਸਪੈਸੀਫਿਕ ਡੈਸਕ ਤੋਂ ਕੀ ਕਰਦੇ ਸੀਗੇ, ਆਰਡਰ ਕੀ ਕਰਦੇ ਸੀਗੇ, ਭੇਜ ਦਿੰਦੇ ਸੀਗੇ, ਪੋਸਟ ਕਰ ਦਿੰਦੇ ਸੀਗੇ, ਪਲੱਸ ਉਹਦੇ 'ਤੇ ਕੀ ਕਰਦੇ ਸੀ, ਕੁਛ ਚਾਰਜਿਸ ਐਕਸਟਰਾ ਪੇ ਕਰਕੇ ਇੱਕ ਸਰਟੀਫਿਕੇਟ, ਇੱਕ ਇਕਨੋਲੇਜਮੈਂਟ ਲੈ ਲੈਂਦੇ ਸੀਗੇ ਪੋਸਟ ਆਫਿਸ ਤੋਂ ਵੱਲੋਂ। ਉਸ ਇਕਨੋਲੇਜਮੈਂਟ ਦੇ ਵਿੱਚ ਕੀ ਹੁੰਦਾ ਸੀਗਾ, ਗਰੰਟੀ ਹੁੰਦੀ ਸੀਗੀ, ਮਤਲਬ ਇਕਨੋਲੇਜ ਕੀਤਾ ਹੁੰਦਾ ਪੋਸਟ ਆਫਿਸ ਦੁਆਰਾ ਕਿ ਅਸੀਂ ਤੁਹਾਡਾ ਪਾਰਸਲ ਜਾਂ ਫਿਰ ਜੋ ਲੈਟਰ ਹੈ ਉਹ ਰਿਸੀਵ ਕੀਤਾ ਹੈਗਾ, ਤੇ ਇਹ ਅਸੀਂ ਜੋ ਵੀ ਤੁਸੀਂ ਸੈਂਡਰ ਐਡਰੈਸ ਦਿੱਤਾ ਹੈਗਾ ਉਹਦੇ 'ਤੇ ਪਹੁੰਚਾ ਦਾਂਗੇ। ਇੱਦਾਂ ਦਾ ਇੱਕ ਇਕਨੋਲੇਜਮੈਂਟ ਲੈਟਰ, ਇੱਕ ਇਕਨੋਲੇਜਮੈਂਟ ਸਰਟੀਫਿਕੇਟ ਤੁਹਾਨੂੰ ਅੰਡਰ ਪੋਸਟਲ ਸਰਟੀਫਿਕੇਟ ਦੇ ਵਿੱਚ ਇਸ਼ੂ ਕੀਤਾ ਜਾਂਦਾ ਸੀ। ਆਰਡੀਨਰੀ ਪੋਸਟ ਜੋ ਹੁੰਦਾ ਸੀਗਾ ਉਹਦੇ ਵਿੱਚ ਆਪਾਂ ਨੂੰ ਕੋਈ ਵੀ ਸ਼ੋਰਿਟੀ, ਕੋਈ ਵੀ ਸਰਟੀਫਿਕੇਟ ਨਹੀਂ ਦਿੱਤਾ ਜਾਂਦਾ ਸੀ ਇਕਨੋਲੇਜਮੈਂਟ ਸਰਟੀਫਿਕੇਟ, ਉਹ ਜਸਟ ਕੀ ਸੀਗਾ, ਆਪਾਂ ਪੋਸਟ ਕਰ ਦਿੰਦੇ ਸੀਗੇ। ਲੇਕਿਨ UPC ਦੇ ਵਿੱਚ ਜਸਟ ਕੀ ਹੁੰਦਾ ਸੀਗਾ, ਆਪਾਂ ਨੂੰ ਇੱਕ ਸਰਟੀਫਿਕੇਟ ਮਿਲ ਜਾਂਦਾ ਸੀ ਜਿਹਦੇ ਵਿੱਚ ਪੋਸਟ ਆਫਿਸ ਇਹ ਮੰਨਦਾ ਸੀਗਾ ਕਿ ਹਾਂ ਅਸੀਂ ਤੁਹਾਡਾ ਪਾਰਸਲ ਰਿਸੀਵ ਕੀਤਾ। ਤੇ ਰਜਿਸਟਰਡ ਪੋਸਟ ਦੇ ਵਿੱਚ ਕੀ ਹੁੰਦਾ ਸੀਗਾ ਕਿ ਜੋ ਪਾਰਸਲ ਪੋਸਟ ਆਫਿਸ ਨੇ ਆਪਣਾ ਰਿਸੀਵ ਕੀਤਾ ਹੈਗਾ ਉਹ ਪੋਸਟ ਆਫਿਸ ਦੀ ਜ਼ਿੰਮੇਵਾਰੀ ਬਣਦੀ ਹੈ ਕਿ ਜਿਹੜਾ ਸੈਂਡਰ ਹੈ, ਜਿਸ ਪਰਸਨ ਨੂੰ ਆਪਾਂ ਉਹ ਸਮਾਨ ਭੇਜਿਆ ਹੈਗਾ ਉਹਨੂੰ ਹੀ ਪਹੁੰਚਾਵੇ।
अंडर पोस्टल सर्टिफिकेट दे विच इहे जरूरी नहीं हुंदा गा कि जिहड़ा रिसीवर है उहनूं इहे पार्सल मिले, सॉरी इत्थे सेंडर नहीं आऊगा, इत्थे रिसीवर आऊगा, कि जो रिसीवर है उहनूं पार्सल रिसीव होऊगा या नहीं होऊगा इहदी कोई गरंटी नहीं हुंदी। जस्ट आपां नूं इक सर्टिफिकेट मिल जांदा कि पोस्ट ऑफिस इह कह दिंदा कि हाँ असीं तुहाडा पार्सल रिसीव कीता, पर गरंटी कोई नहीं हुंदी। लेकिन जिहड़ा रजिस्टर्ड पोस्ट हुंदा गा इहदे विच सेंडर नूं गरंटी दित्ती जांदी है कि जिहड़ा भी उहने रिसीवर एड्रेस दित्ता हैगा उस एड्रेस ते जो रिसीवर है उहनूं पार्सल दिता जाऊगा। तो रजिस्टर्ड पोस्ट के सिर्फ उसी परसन को पार्सल दिता जाता है जिहदा नाम रजिस्टर होंगे, यानी कि जो रिसीवर होंगे है उन्होंने ही पार्सल दिता जाता है, होर किसी पार्सल नहीं दिता जाता। तो रजिस्टर्ड पोस्ट के गरंटी होंगी हैगी, अंडर पोस्टल सर्टिफिकेट के कोई गरंटी नहीं होंगी पार्सल के पहुंचने की। पार्सल पोस्ट जो तुम लैटर ना भेज के बल्कि इदा का कोई पार्सल भेज रहे होंगे उन्होंने आप पार्सल पोस्ट का नाम दिता है। तो पोस्ट ऑफिस कले लैटर चिट्ठिया वगैरह नहीं एक जगह तो दूजी जगह भेजता, सामान पार्सल वगैरह भी एक जगह तो दूजी जगह भेजन का काम करता है। आप जो इतने सर्विसिज पढ़ रहे हैं ना वो पोस्ट ऑफिस सर्विसिज पढ़ रहे हैं। पोस्ट ऑफिस के बाद हूँ अजकल तो क्या है ना बहुत प्राइवेट बहुत सारिया प्राइवेट कोरियर सर्विसिज भी खुल गई है, लेकिन पोस्ट ऑफिस जोड़े है उन्होंने बारे आप पढ़ रहे हैं। तो प्राइवेट कोरियर सर्विसिज के आने तो बाद पोस्ट ऑफिस ने की किया स्पीड पोस्ट की सर्विस भी देना शुरू करता से, क्योंकि देखो गवर्नमेंट हैंडल करता है पोस्ट ऑफिस में, तो यह आप सारे पता ही है कि जो भी गवर्नमेंट के डिपार्टमेंट्स होंगे गवर्नमेंट के काम होंगे उत्थे स्लो प्रोसीजर होंगे। तो इतने की होंगे सर बहुत बहुत दिन तक अपने पार्सल अपने लैटर्स वगैरह पहुँचते ही नहीं, तो कोरियर सर्विसिज आने तो बाद प्राइवेट कोरियर सर्विसिज तो वो अपन फैसिलिटी मिलन लग गई कि अपने पार्सल वगैरह छेती पहुँचने लग गए क्योंकि वो स्पीडली काम करते थे। तो उस तो बाद की होया इन्होंने भी एक फैसिलिटी स्पीड पोस्ट की शुरू करती। ए होंगे सर जो कोई ऑर्डनरी पोस्ट है उन्होंने 3-4 दिन लगते थे पहुँचने के, तो स्पीड पोस्ट के अंदर उ अपना समान जो है वह 1-2 दिन पहुँच जाता है। हाँ बट ये अपने चार्जेस अपन अलग तो पे करने पड़ते थे। ग्रीटिंग पोस्ट कोई फैसटिवल कोई दिन त्यौहार से जो तुम आपके लव्ड वनस नू फैमिली मैंबरस नू रिलेटिव्स नू फ्रेंड्स नू कोई ग्रीटिंग कार्ड्स भेजने हैं, दिवाली विश करनी है, होली विश करनी है, कोई भी विशेस करनी है, उसके लिए ग्रीटिंग पोस्ट की फैसिलिटी भी आपको पोस्ट ऑफिस से मिलती है। इंटरनेशनल मनी ट्रांसफर बैंकिंग फैसिलिटीज आपको दिता ही दिता है, मोरओवर प्लस आपको यह की दिता है इंटरनेशनल मनी ट्रांसफर की फैसिलिटी कि जो तुम आपकी कंट्री के फॉरन के किसी को आपके फैमिली मैंबर को आपके जान पहचान वाले पैसे ट्रांसफर करने हैं तो भी तुम पोस्ट ऑफिस थ्रू पैसे ट्रांसफर करवा सकते हो। ई बिल पोस्ट फैसिलिटी इलैक्ट्रॉनिक बिल पोस्ट फैसिलिटी पोस्ट ऑफिस थोड़ा बिल भरन की फैसिलिटी भी प्रोवाइड करता है कि भारतीय एयरटेल और BSNL जो है जे तुसी इन्हां दे कनेक्शंस लै रखे हैगे ते इन्हां दी जो बिल दी पेमेंट हैगी तुहानू इन्हां दे ऑफिस च जाके करन दी लोड़ नहीं हैगी, तुसी पोस्ट ऑफिस थ्रू भी इन्हां दे बिल दी पेमेंट कर सकदे होगे। ते इन्हां दे बिल दी पेमेंट करन वाली हर फैसिलिटी नूं आपां की नाम दित्ता हैगा ई बिल पोस्ट फैसिलिटी। सो इह सीगे मेल फैसिलिटीज प्रोवाइडेड बाय दी पोस्ट ऑफिसिस। ठीक है हुण दसो तुहानू इह चीज समझ आ गई पोस्टल सर्विसिज की होंगे गियाँ टेलीकॉम सर्विसिज की होंगे गियाँ बिल्कुल क्लीयर हो गया। जे इस लैक्चर के जे इस चैप्टर के कोई भी डाउट हो या कोई भी क्वेरी हुई तो कमेंट सैक्शन के अपनी क्वेरी ड्रॉप कर दिओ, वो आप फिर तो डिस्कस कर लेंगे। एंड हूँ मिलेंगे नैक्सट लैक्चर के, नैक्सट लैक्चर के नवा चैप्टर स्टार्ट होगा, उदों तक हैव अ गुड।